हेलो दोस्तों, स्वागत है तुहाड़ा साडे यूट्यूब चैनल ऑल एग्जाम प्रिपेरेशन ते। स्टूडेंट्स, जेकर तुसी एनटीटी दे पेपर की तैयारी कर रहे हो तो साडा चैनल सब्सक्राइब जरूर कर लो, क्योंकि असीं तुहाडे सिलेबस के अकॉर्डिंग तुहानू वीडियो प्रोवाइड करा रहे हाँ। सो आओ दोस्तों, अज की क्लास शुरू करते हाँ। हेठ लिखे नूं मिलाओ। नंबर ए 1905, 1905 विच की होया सी जी? आल इंडिया होम रूल लीग। नंबर बी 1922, सरबेंट ऑफ पीपल सोसाइटी। नंबर सी 1959, फारवर्ड ब्लॉक। नंबर डी 1892, सर्वेंट्स ऑफ इंडिया सोसाइटी। सही आंसर है नंबर सी। किस भारती ने विदेश में पहली गणतंत्रतात्मक सरकार की स्थापना की थी? नंबर ए महेंद्र प्रताप, नंबर बी सुभाष चंद्र बोस, नंबर सी राम बिहारी बोस, नंबर डी भगत सिंह। इसका सही आंसर है नंबर ए महेंद्र प्रताप। बंगाल विभाजन की मिति 16 अक्टूबर 1905 रविंद्रनाथ टैगोर के सुझाव से किस दिवस के रूप में मनाया गया सी? नंबर ए मुक्ति दिवस, नंबर बी रखड़ी बंधन दिवस, नंबर सी सद्भावना दिवस, नंबर डी एकता दिवस। इसका सही आंसर है नंबर बी रखड़ी बंधन दिवस। किस स्थान पर गदर पार्टी ने अंग्रेजों के विरुद्ध क्रांतिकारी अंदोलन चलाने की सहुं ली सी? नंबर ए भारत, नंबर बी सैन फ्रांसिस्को, नंबर सी वैंकूवर, नंबर डी सिंगापुर। इसका सही आंसर है नंबर ए भारत। भारत की अखंड एकता को कुशन रखने के लिए संघ सभागार की नींह हेठ लिखे विचों किसने रखी? नंबर ए सतेंद्र नाथ बोस, नंबर बी आनंद मोहन बोस, नंबर सी दविंद्र नाथ टैगोर, नंबर डी रविंद्र नाथ टैगोर। इसका सही आंसर है नंबर बी आनंद मोहन बोस। हेठ लिखियां विचों सही कर्म नूं चुनो। नंबर ए स्वदेशी अंदोलन, नंबर बी होम रूल लीग, नंबर सी मुस्लिम लीग की स्थापना, नंबर डी मार्ले मिंटो सुधार। इसका सही आंसर है नंबर डी ACDB। भारतीय राष्ट्रीय सेना का गठन कदों ते किसने किया? नंबर ए 1930 सतेंद्र नाथ टैगोर, नंबर बी 1929 चंद्र शेखर आजाद, नंबर सी 1943 सुभाष चंद्र बोस, नंबर डी 1937 BD साबरकर। इसका सही आंसर है नंबर सी 1943 सुभाष चंद्र बोस। पूर्ण स्वराज की घोषणा के समय कांग्रेस का मुखी कौन सी? नंबर ए जवाहर लाल नेहरू, नंबर बी मोती लाल नेहरू, नंबर सी सुभाष चंद्र बोस, नंबर डी महात्मा गांधी। इसका सही आंसर है नंबर ए जवाहर लाल नेहरू। दूजे कम्यूनिस्ट इंटरनेशनल विच किस भारती ने भाग लिया सी? नंबर ए GV जोशी, नंबर बी श्रीपद अमृत डांगे, नंबर सी मानविंद्र नाथ राय, नंबर डी NM जोशी। इसका सही आंसर है जी नंबर सी मानविंद्र नाथ राय। हेठ लिखियां विचों केड़ा जोड़ा सही मेल नहीं है? नंबर ए 1931 गांधी इरविन समझौता, नंबर बी इंडिया डिवाइडड राजेंद्र प्रसाद, नंबर सी भारत विच अंग्रेजी राज प्रोफेसर सुंदर लाल, नंबर डी कांग्रेस का इतिहास राजा राम मोहन राय। इसका सही आंसर है जी नंबर डी कांग्रेस का इतिहास राजा राम मोहन राय। हेठ लिखे काल कर्म के अनुसार सही मेल करो। नंबर एक करोल टैक्ट, नंबर दो जिलियांवाला बागकांड, नंबर तीन 1919 का भारत सरकार अधिनियम, नंबर चार बाल गंगाधर तिलक की मौत। इसका सही आंसर है जी नंबर ए। अनुशीलन समिति का संस्थापक हेठ लिखे विचों कौन सी? नंबर ए चंद्र शेखर आजाद, नंबर बी भगत सिंह, नंबर सी वरिंद्र कुमार घोष, नंबर डी BD साबरकर। इसका सही आंसर है नंबर सी वरिंद्र कुमार घोष। जंग इंडिया का लेखक हेठ लिखे विचों कौन सी? नंबर ए महात्मा गांधी, नंबर बी फिरोज शाह मेहता, नंबर सी BG तिलक, नंबर डी एनी बेसेंट। इसका सही आंसर है नंबर ए महात्मा गांधी। इंडिया विश्व फ्रीडम का लेखक कौन सी? नंबर ए डॉक्टर राजेंद्र प्रसाद, नंबर बी जवाहर लाल नेहरू, नंबर सी अब्दुल कलाम आजाद, नंबर डी महात्मा गांधी। इसका सही आंसर है नंबर सी अब्दुल कलाम आजाद। नव राष्ट्रपति की पदवी हेठ लिखे विचों किसनों दी गई सी? नंबर ए अलगाववादियों, नंबर बी उदारवादियों, नंबर सी सुधारवादियों, नंबर डी समाजवादियों। इसका सही आंसर है जी नंबर ए अलगाववादियों। सूरज विभाजन का नरमपंथियों अलगाववादियों के बीच की कारण सी? नंबर ए भारतीय राष्ट्रीय कांग्रेस के मुखी की चोन, नंबर बी स्वराज अधिनियम, नंबर सी बहिष्कार अधिनियम। इसका सही आंसर है जी नंबर ए भारतीय राष्ट्रीय कांग्रेस के मुखी की चोन।
ਕੈਬਨਿਟ ਮਿਸ਼ਨ ਦੇ ਕਿਸ ਪ੍ਰਸਤਾਵ ਦੇ ਬਾਰੇ ਕਾਂਗਰਸ ਅਤੇ ਮੁਸਲਿਮ ਲੀਗ ਦੇ ਵਿਚਕਾਰ ਵਿਚਾਰਕ ਭਿੰਨਤਾ ਸੀ? ਨੰਬਰ ਏ ਪਾਕਿਸਤਾਨ ਦਾ ਨਿਰਮਾਣ, ਨੰਬਰ ਬੀ ਅੰਤਰਿਮ ਸਰਕਾਰ ਦਾ ਗਠਨ, ਨੰਬਰ ਸੀ ਸੰਵਿਧਾਨ ਬਣਾਉਣ ਦੇ ਲਈ ਵਿਧਾਨ ਸਭਾ ਦੇ ਪੱਥ ਪ੍ਰਦਰਸ਼ਨ ਦੇ ਲਈ ਅੰਤਿਮ ਸਰਕਾਰ ਬਣਾਉਣ ਦੀ ਯੋਜਨਾ। ਨੰਬਰ ਡੀ ਉੱਪਰਲਿਆਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਆਪਸ਼ਨ ਹੈ ਜੀ ਨੰਬਰ ਸੀ, ਸੰਵਿਧਾਨ ਬਣਾਉਣ ਦੇ ਲਈ ਵਿਧਾਨ ਸਭਾ ਦੇ ਪੱਥ ਪ੍ਰਦਰਸ਼ਨ ਦੇ ਲਈ ਅੰਤਿਮ ਸਰਕਾਰ ਬਣਾਉਣ ਦੀ ਯੋਜਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜਾ ਗਲਤ ਹੈ? ਨੰਬਰ ਏ ਇੰਡੀਅਨ ਮਿਰ ਕੇਸ਼ਵ ਚੰਦਰ ਸੇਨ, ਨੰਬਰ ਬੀ ਇੰਡੀਪੈਂਡੈਂਟ ਮੋਤੀ ਲਾਲ ਨਹਿਰੂ, ਨੰਬਰ ਸੀ ਅਨਹੈਪੀ ਇੰਡੀਆ ਲਾਲਾ ਲਾਜਪਤ ਰਾਏ, ਨੰਬਰ ਡੀ ਅਭਿਯੁਦੇ ਮਹਾਤਮਾ ਗਾਂਧੀ। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਡੀ ਅਭਿਯੁਦੇ ਮਹਾਤਮਾ ਗਾਂਧੀ। ਖਿਲਾਫਤ ਅੰਦੋਲਨ ਵਿੱਚ ਪ੍ਰਮੁੱਖ ਭੂਮਿਕਾ ਸੀ ਕਿਸ ਦੀ ਸੀ ਜੀ? ਮੁਹੰਮਦ ਅਲੀ, ਸ਼ੌਕਤ ਅਲੀ, ਅਬਦੁਲ ਕਲਾਮ ਆਜ਼ਾਦ। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਏ। 1911 ਵਿੱਚ ਸੋਸ਼ਲ ਸਰਵਿਸ ਲੀਗ ਦੀ ਸਥਾਪਨਾ ਕਿਸਨੇ ਕੀਤੀ ਸੀ? ਨੰਬਰ ਏ ਮੋਤੀ ਲਾਲ, ਨੰਬਰ ਬੀ ਐਲ ਬੀ ਸ਼ਾਸਤਰੀ, ਨੰਬਰ ਸੀ ਲਾਲਾ ਹਰਦਿਆਲ, ਨੰਬਰ ਡੀ ਐਨ ਐਮ ਜੋਸ਼ੀ। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਡੀ ਐਨ ਐਮ ਜੋਸ਼ੀ। ਬਬੇਲ ਯੋਜਨਾ ਦੀ ਅਸਫਲਤਾ ਦਾ ਪ੍ਰਮੁੱਖ ਕਾਰਨ ਕੀ ਸੀ? ਇਸ ਦਾ ਸਹੀ ਆਂਸਰ ਹੈ ਜੀ ਨੰਬਰ ਸੀ, ਕਾਂਗਰਸ ਅਤੇ ਮੁਸਲਿਮ ਲੀਗ ਇੱਕ ਸਮਝੌਤੇ ਦੇ ਲਈ ਤਿਆਰ ਨਹੀਂ ਹੋ ਸਕੇ। ਕਿਸ ਅੰਕਤਵਾਦੀ ਗਤੀਵਿਧੀ ਦੇ ਲਈ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ 23 ਮਾਰਚ 1931 ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ? ਨੰਬਰ ਏ ਲਾਹੌਰ ਸਾਜਿਸ਼ ਦੇ ਲਈ, ਨੰਬਰ ਬੀ ਮੇਰਠ ਸਾਜਿਸ਼ ਦੇ ਲਈ, ਨੰਬਰ ਸੀ ਕਕੋਰੀ ਸਾਜਿਸ਼ ਦੇ ਲਈ, ਨੰਬਰ ਡੀ ਸਾਂਡਰਸ ਦੀ ਹੱਤਿਆ ਦੇ ਲਈ। ਇਸ ਦਾ ਸਹੀ ਆਂਸਰ ਹੈ ਨੰਬਰ ਡੀ, ਸਾਂਡਰਸ ਦੀ ਹੱਤਿਆ ਦੇ ਲਈ। 1939 ਵਿੱਚ ਕਾਂਗਰਸ ਮੰਤਰੀ ਮੰਡਲ ਦੇ ਤਿਆਗ ਪੱਤਰ ਦੇਣ ਤੋਂ ਬਾਅਦ ਇਹਨਾਂ ਨੇ ਕਿਸ ਮਿਤੀ ਨੂੰ ਮੂਰਤੀ ਰੂਪ ਦੇ ਦਿਵਸ ਵਿੱਚ ਮਨਾਇਆ ਸੀ? ਨੰਬਰ ਏ 5 ਸਤੰਬਰ 1939, ਨੰਬਰ ਬੀ 2 ਅਕਤੂਬਰ 1939, ਨੰਬਰ ਸੀ 3 ਨਵੰਬਰ 1939, ਨੰਬਰ ਡੀ 2 ਦਸੰਬਰ 1939। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਡੀ 2 ਦਸੰਬਰ 1939। ਇਟਲੀ ਨੇ ਭਾਰਤ ਨੂੰ ਸੁਤੰਤਰ ਕਰਨ ਦੀ ਘੋਸ਼ਣਾ ਕਿਸ ਮਿਤੀ ਨੂੰ ਕੀਤੀ ਸੀ? ਨੰਬਰ ਏ 20 ਫਰਵਰੀ 1947, ਨੰਬਰ ਬੀ 20 ਫਰਵਰੀ 1945, ਨੰਬਰ ਸੀ 20 ਮਈ 1947, ਨੰਬਰ ਡੀ 20 ਜੂਨ 1947। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਏ 20 ਫਰਵਰੀ 1947। ਹੇਠ ਲਿਖੀਆਂ ਘਟਨਾਵਾਂ ਨੂੰ ਕਾਲਕ੍ਰਮ ਅਨੁਸਾਰ ਸੰਯੋਜਿਤ ਕਰੋ। ਨੰਬਰ 1 ਨਹਿਰੂ ਰਿਪੋਰਟਰ, ਨੰਬਰ 2 14 ਸੂਤਰੀ ਮੰਗਾਂ, ਨੰਬਰ 3 ਲਖਨਊ ਸਮਝੌਤਾ, ਨੰਬਰ 4 ਦਿੱਲੀ ਪ੍ਰੋਗਰਾਮ। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਡੀ, ਸਭ ਤੋਂ ਪਹਿਲਾਂ ਆਊਗਾ ਦਿੱਲੀ ਪ੍ਰੋਗਰਾਮ, ਉਸ ਤੋਂ ਬਾਅਦ 14 ਸੂਤਰੀ ਮੰਗਾਂ, ਫਿਰ ਨਹਿਰੂ ਰਿਪੋਰਟਰ, ਫਿਰ ਲਖਨਊ ਸਮਝੌਤਾ। ਪਲਾਂ ਵਿੱਚ ਗਾਂਧੀ ਜੀ ਨੂੰ ਨੀਲ ਕਿਸਾਨਾਂ ਦੀ ਪੀੜਾ ਸਮਾਰਨ ਲਈ ਬੁਲਾਉਣ ਵਾਲਾ ਵਿਅਕਤੀ ਕੌਣ ਸੀ? ਨੰਬਰ ਏ ਰਾਜਕੁਮਾਰ ਸ਼ੁਕਲ, ਨੰਬਰ ਬੀ ਡਾਕਟਰ ਰਜਿੰਦਰ ਪ੍ਰਸਾਦ, ਨੰਬਰ ਸੀ ਇੰਦੂ ਲਾਲ ਜਗਿਆਨ, ਨੰਬਰ ਡੀ ਸਹਿਜਾਨੰਦ ਸਰਸਵਤੀ। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਏ ਰਾਜਕੁਮਾਰ ਸ਼ੁਕਲ। ਚਾਰਲਸ ਮੇਟਕਾਫ ਨੇ ਕਿਸ ਸਾਲ ਭਾਰਤੀ ਪੱਤਰਕਾਰਤਾ ਨੂੰ ਪ੍ਰਤੀਬੰਧਾਂ ਤੋਂ ਮੁਕਤ ਕਰ ਦਿੱਤਾ ਸੀ? ਨੰਬਰ ਏ 1832, ਨੰਬਰ ਬੀ 1833, ਨੰਬਰ ਸੀ 1834, ਨੰਬਰ ਡੀ 1835। ਇਸ ਦਾ ਸਹੀ ਆਂਸਰ ਹੈ ਜੀ ਨੰਬਰ ਡੀ 1835। ਹੇਠ ਲਿਖਿਆਂ ਵਿੱਚੋਂ ਕਿਸ ਦਾ ਵਿਚਾਰ ਸੀ ਕਿ ਹਿੰਦੁਸਤਾਨ ਦਾ ਹਰੇਕ ਨਾਗਰਿਕ ਭ੍ਰਿਸ਼ਟ ਹੈ? ਨੰਬਰ ਏ ਲਾਰਡ ਕਾਰਨਵਾਲਿਸ, ਨੰਬਰ ਬੀ ਵਾਰਨ ਹੇਸਟਿੰਗਜ, ਨੰਬਰ ਸੀ ਲਾਰਡ ਹੇਸਟਿੰਗਜ, ਨੰਬਰ ਡੀ ਕਲਾਈਵ। ਇਸ ਦਾ ਸਹੀ ਆਂਸਰ ਹੈ ਨੰਬਰ ਏ ਲਾਰਡ ਕਾਰਨਵਾਲਿਸ। ਸੰਪਰਦਾਇਕ ਪਛਾਣ ਦਾ ਨਿਰਣਾ ਦਿੰਦੇ ਸਮੇਂ ਬ੍ਰਿਸ਼ਟ ਦਾ ਪ੍ਰਧਾਨ ਮੰਤਰੀ ਕੌਣ ਸੀ? ਨੰਬਰ ਏ ਕਲੀਮੈਂਟ, ਨੰਬਰ ਬੀ ਰੈਮਜੇ ਮੈਕਡਾਨਲਡ, ਨੰਬਰ ਸੀ ਬਿਟਨ ਚਰਚਿਲ, ਨੰਬਰ ਡੀ ਪਾਰਮਸਟਨ। ਇਸ ਦਾ ਸਹੀ ਆਂਸਰ ਹੈ ਨੰਬਰ ਬੀ ਰੈਮਜੇ ਮੈਕਡਾਨਲਡ। ਭਾਰਤੀ ਸੁਤੰਤਰਤਾ ਵਿੱਚ ਰਾਜਵੜੀਆਂ ਦਾ ਸਮਾਵੇਸ਼ ਸੰਬੰਧੀ ਪ੍ਰਸਤਾਵ ਕਾਂਗਰਸ ਦੇ ਕਿਸ ਅਧਿਵੇਸ਼ਨ ਵਿੱਚ ਪਾਰਿਤ ਕੀਤਾ ਗਿਆ? ਨੰਬਰ ਏ ਤ੍ਰਿਪੁਰੀ, ਨੰਬਰ ਬੀ ਹਰੀਪੁਰਾ, ਨੰਬਰ ਸੀ ਕਰਾਚੀ, ਨੰਬਰ ਡੀ ਰਾਮਗੜ੍ਹ। ਇਸ ਦਾ ਸਹੀ ਆਂਸਰ ਹੈ ਨੰਬਰ ਏ ਤ੍ਰਿਪੁਰੀ। ਹੇਠ ਲਿਖਿਆਂ ਵਿੱਚ ਸਮਾਜ ਅਤੇ ਸੰਸਥਾਪਕਾਂ ਵਿੱਚ ਕਿਹੜਾ ਮੇਲ ਨਹੀਂ ਹੈ? ਇਸ ਦਾ ਸਹੀ ਆਂਸਰ ਹੈ ਨੰਬਰ ਸੀ ਆਰੀਆ ਸਮਾਜ, ਕੇਸ਼ਵ ਚੰਦ ਸੇਨ। ਸਹੀ ਨਹੀਂ ਹੈ। 1913 ਵਿੱਚ ਬਾਲਕਨ ਯੁੱਧ ਦੇ ਦੌਰਾਨ ਤੁਰਕੀ ਵਿੱਚ ਮੈਡੀਕਲ ਦਲ ਲੈ ਕੇ ਕੌਣ ਗਏ? ਨੰਬਰ ਏ ਮੁਹੰਮਦ ਅਲੀ, ਨੰਬਰ ਬੀ ਡਾਕਟਰ ਅਟਲ, ਨੰਬਰ ਸੀ ਐੱਸ ਏ ਅੰਸਾਰੀ, ਨੰਬਰ ਡੀ ਜਿਨਹਾ। ਇਸ ਦਾ ਸਹੀ ਆਂਸਰ ਹੈ ਨੰਬਰ ਸੀ ਐੱਸ ਏ ਅੰਸਾਰੀ। ਕਲਕੱਤਾ ਵਿੱਚ ਫੋਰਟ ਵਿਲੀਅਮ ਕਾਲਜ ਦੀ ਸਥਾਪਨਾ ਹੇਠ ਲਿਖਿਆਂ ਵਿੱਚੋਂ ਕਿਸਨੇ ਕੀਤੀ ਸੀ? ਨੰਬਰ ਏ ਲਾਰਡ ਬੇਲੇਜਲੀ, ਨੰਬਰ ਬੀ ਬਾਰਨ ਹੇਸਟਿੰਗਸ, ਨੰਬਰ ਸੀ ਲਾਰਡ ਕਲਾਈਵ,
ਨੰਬਰ ਡੀ ਲਾਰਡ ਕਰਨਵਾਲਿਸ। ਇਸ ਦਾ ਸਹੀ ਆਨਸਰ ਹੈ ਨੰਬਰ ਏ ਲਾਰਡ ਬੇਲੇਜਲੀ। ਹੇਠ ਲਿਖਿਆ ਨੂੰ ਮਿਲਾਓ। ਨੰਬਰ ਇੱਕ ਭਗਤ ਸਿੰਘ, ਨੰਬਰ ਬੀ ਖੁਦੀ ਰਾਮ ਬੋਸ, ਨੰਬਰ ਤਿੰਨ ਮਦਨ ਲਾਲ ਢੀਂਗਰਾ, ਨੰਬਰ ਚਾਰ ਊਧਮ ਸਿੰਘ। ਇਸ ਦਾ ਸਹੀ ਆਨਸਰ ਹੈ ਨੰਬਰ ਏ ਭਗਤ ਸਿੰਘ ਦਾ ਸੰਬੰਧ ਹੈ ਸਾਂਡਰਸ ਨਾਲ। ਖੁਦੀ ਰਾਮ ਬੋਸ ਕਿੰਗਸਫੋਰਡ, ਮਦਨ ਲਾਲ ਢੀਂਗਰਾ ਡਾਇਰ, ਊਧਮ ਸਿੰਘ ਦਾ ਸੰਬੰਧ ਹੈ ਕਰਜਨ ਬਾਈਲੀ। ਫਾਰਵਰਡ ਬਲਾਕ ਦੀ ਸਥਾਪਨਾ ਸੁਭਾਸ਼ ਚੰਦਰ ਬੋਸ ਨੇ ਕਿਸ ਸਾਲ ਕੀਤੀ ਸੀ? ਨੰਬਰ ਏ 1936, ਨੰਬਰ ਬੀ 1937, ਨੰਬਰ ਸੀ 1938, ਨੰਬਰ ਡੀ 1939। ਇਸਦਾ ਸਹੀ ਆਨਸਰ ਹੈ ਨੰਬਰ ਡੀ 1939। 1936 ਵਿੱਚ ਪਹਿਲਾ ਅਖਿਲ ਭਾਰਤੀ ਕਿਸਾਨ ਸੰਗਠਨ ਦਾ ਗਠਨ ਕਿਸਨੇ ਕੀਤਾ ਸੀ? ਨੰਬਰ ਏ ਸਵਾਮੀ ਸਹਿਜਾਨੰਦ ਸਰਸਵਤੀ, ਨੰਬਰ ਬੀ ਸਵਾਮੀ ਦਯਾਨੰਦ ਸਰਸਵਤੀ, ਨੰਬਰ ਸੀ ਸਵਾਮੀ ਬਿੰਦਿਆਨੰਦ ਸਰਸਵਤੀ, ਨੰਬਰ ਡੀ ਸਰਦਾਰ ਵੱਲਭ ਭਾਈ ਪਟੇਲ। ਇਸਦਾ ਸਹੀ ਆਨਸਰ ਹੈ ਨੰਬਰ ਏ ਸਵਾਮੀ ਸਹਿਜਾਨੰਦ ਸਰਸਵਤੀ। 1934 ਵਿੱਚ ਸਮਾਜਵਾਦੀ ਕਾਂਗਰਸ ਪਾਰਟੀ ਦਾ ਗਠਨ ਕਿਸਨੇ ਕੀਤਾ ਸੀ? ਨੰਬਰ ਏ ਜੈ ਪ੍ਰਕਾਸ਼ ਨਾਰਾਇਣ, ਨੰਬਰ ਬੀ ਆਚਾਰੀਆ ਨਰਿੰਦਰ ਦੇਵ, ਨੰਬਰ ਸੀ ਏ ਅਤੇ ਬੀ ਦੋਨੋਂ, ਨੰਬਰ ਡੀ ਐਨ ਐਮ ਜੋਸ਼ੀ। ਇਸਦਾ ਆਨਸਰ ਹੈ ਨੰਬਰ ਸੀ ਏ ਅਤੇ ਬੀ ਦੋਨੋਂ। 1918 ਵਿੱਚ ਮਜ਼ਦੂਰਾਂ ਅਤੇ ਫੈਕਟਰੀ ਮਾਲਕਾਂ ਦੇ ਵਿੱਚ ਹੋਏ ਵਿਵਾਦ ਵਿੱਚ ਮਹਾਤਮਾ ਗਾਂਧੀ ਨੇ ਕਿਸ ਸਥਾਨ 'ਤੇ ਦਖਲ ਅੰਦਾਜ਼ੀ ਕੀਤੀ? ਨੰਬਰ ਏ ਚੰਪਾਰਨ, ਨੰਬਰ ਬੀ ਅਹਿਮਦਾਬਾਦ, ਨੰਬਰ ਸੀ ਸੂਰਤ, ਨੰਬਰ ਡੀ ਪੂਨੇ। ਇਸਦਾ ਸਹੀ ਆਨਸਰ ਹੈ ਨੰਬਰ ਬੀ ਅਹਿਮਦਾਬਾਦ। 1906 ਵਿੱਚ ਮੁਸਲਿਮ ਲੀਗ ਦੇ ਪ੍ਰਤੀਨਿਧੀ ਮੰਡਲ ਦੁਆਰਾ ਵਾਇਸਰਾਏ ਨੂੰ ਦਿੱਤੇ ਗਏ ਮੰਗ ਪੱਤਰ ਦੀ ਮੁੱਖ ਮੰਗ ਕੀ ਸੀ? ਨੰਬਰ ਏ ਅਲੱਗ ਨਿਰਵਾਚਨ ਮੰਡਲ, ਨੰਬਰ ਬੀ ਜਨਸੰਖਿਆ ਤੋਂ ਜ਼ਿਆਦਾ ਵਿਸ਼ੇਸ਼ ਪ੍ਰਤੀਨਿਧਤ, ਨੰਬਰ ਸੀ ਪਾਕਿਸਤਾਨ ਦੀ ਮੰਗ, ਨੰਬਰ ਡੀ ਧਾਰਮਿਕ ਸੁਰੱਖਿਆ ਅਤੇ ਸੰਰਖਣ। ਸਹੀ ਆਨਸਰ ਹੈ ਨੰਬਰ ਏ ਅਲੱਗ ਨਿਰਵਾਚਨ ਮੰਡਲ। ਸਾਈਮਨ ਕਮਿਸ਼ਨ ਦਾ ਭਾਰਤੀ ਰਾਸ਼ਟਰੀ ਕਾਂਗਰਸ ਦੁਆਰਾ ਬਹਿਸ਼ਕਾਰ ਕੀਤਾ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਕਾਰਨ ਬਹਿਸ਼ਕਾਰ ਦੇ ਪਿੱਛੇ ਨਹੀਂ ਸੀ? ਨੰਬਰ ਏ ਇਸ ਵਿੱਚ ਕੋਈ ਵੀ ਭਾਰਤੀ ਸ਼ਾਮਲ ਨਹੀਂ ਸੀ, ਨੰਬਰ ਬੀ ਇਸ ਵਿੱਚ ਭਾਰਤੀਆਂ ਦੇ ਆਤਮ ਨਿਰਣੇ ਦੇ ਅਧਿਕਾਰ ਦੀ ਉਪੇਕਸ਼ਾ ਕੀਤੀ ਗਈ, ਨੰਬਰ ਸੀ ਇਹ ਸਮੇਂ ਤੋਂ ਪਹਿਲਾਂ ਬਣਾਇਆ ਗਿਆ, ਨੰਬਰ ਡੀ ਇਸ ਦੇ ਸਾਰੇ 7 ਮੈਂਬਰ ਅੰਗਰੇਜ਼ ਸਨ। ਇਸ ਦਾ ਸਹੀ ਆਨਸਰ ਹੈ ਨੰਬਰ ਸੀ ਇਹ ਸਮੇਂ ਤੋਂ ਪਹਿਲਾਂ ਬਣਾਇਆ ਗਿਆ। 1896-97 ਦੇ ਦੌਰਾਨ ਕਿਸਨੇ ਮਹਾਰਾਸ਼ਟਰ ਵਿੱਚ ਕਰ ਨਾ ਅਦਾ ਕਰਨ ਦਾ ਅਭਿਆਸ ਚਲਾਇਆ ਸੀ? ਨੰਬਰ ਏ ਬਾਲ ਗੰਗਾਧਰ ਤਿਲਕ, ਨੰਬਰ ਬੀ ਐਮ ਜੀ ਨਰਾਡੇ, ਨੰਬਰ ਸੀ ਫਿਰੋਜ਼ ਸ਼ਾਹ ਮਹਿਤਾ, ਨੰਬਰ ਡੀ ਦਾਦਾ ਭਾਈ ਨਰੋਜੀ। ਇਸਦਾ ਸਹੀ ਆਨਸਰ ਹੈ ਨੰਬਰ ਏ ਬਾਲ ਗੰਗਾਧਰ ਤਿਲਕ। ਪੰਜਾਬ ਵਿੱਚ ਹਿੰਦੂ ਸਭਾ ਦੀ ਸਥਾਪਨਾ ਕਿਸ ਸਾਲ ਕੀਤੀ ਗਈ? ਨੰਬਰ ਏ 1907, ਨੰਬਰ ਬੀ 1908, ਨੰਬਰ ਸੀ 1909, ਨੰਬਰ ਡੀ 1910। ਇਸਦਾ ਸਹੀ ਆਨਸਰ ਹੈ ਨੰਬਰ ਸੀ 1909। ਭਾਰਤੀ ਰਾਸ਼ਟਰੀ ਕਾਂਗਰਸ ਦੇ ਲਖਨਊ ਅਧਿਵੇਸ਼ਨ ਦਾ ਮਹੱਤਵ ਕਿਹਨਾਂ ਕਾਰਨਾਂ ਤੋਂ ਹੈ? ਨੰਬਰ ਏ ਕਾਂਗਰਸ ਦੇ ਨਰਮ ਦਲ ਅਤੇ ਗਰਮ ਦਲ ਦੋਨੋਂ ਸੰਯੁਕਤ ਹੋ ਗਏ ਸਨ, ਨੰਬਰ ਬੀ ਹਿੰਦੂ ਮੁਸਲਿਮ ਏਕਤਾ ਵਿੱਚ ਵਾਧਾ ਹੋਇਆ ਸੀ, ਨੰਬਰ ਸੀ ਲਖਨਊ ਵਿੱਚ ਕਾਂਗਰਸ ਅਤੇ ਅਖਿਲ ਭਾਰਤੀ ਮੁਸਲਿਮ ਲੀਗ ਨੇ ਆਪਣੇ ਪੁਰਾਣੇ ਮਤਭੇਦਾਂ ਨੂੰ ਮਿਟਾ ਕੇ ਮਿਲ ਕੇ ਕੰਮ ਕਰਨ ਦਾ ਫੈਸਲਾ ਕੀਤਾ? ਨੰਬਰ ਡੀ ਉੱਪਰਲੇ ਸਾਰੇ। ਇਸਦਾ ਸਹੀ ਆਨਸਰ ਹੈ ਨੰਬਰ ਡੀ ਉੱਪਰਲੇ ਸਾਰੇ। ਹੇਠ ਲਿਖਿਆਂ ਵਿੱਚੋਂ ਕਿਸ ਦੇ ਨੇਤਰਤਵ ਵਿੱਚ ਖਿਲਾਫਤ ਕਮੇਟੀ ਦਾ ਗਠਨ ਹੋਇਆ ਸੀ? ਨੰਬਰ ਏ ਮੌਲਾਨਾ ਮੁਹੰਮਦ ਅਲੀ, ਨੰਬਰ ਬੀ ਮੌਲਾਨਾ ਸੌਕਤ ਅਲੀ, ਨੰਬਰ ਸੀ ਮੌਲਾਨਾ ਰਹਿਮਤ ਅਲੀ, ਨੰਬਰ ਡੀ ਏ ਅਤੇ ਬੀ ਦੋਨੋਂ। ਇਸਦਾ ਸਹੀ ਆਨਸਰ ਹੈ ਨੰਬਰ ਡੀ ਏ ਅਤੇ ਬੀ ਦੋਨੋਂ। ਹਿੰਦੂ ਮਹਾਸਭਾ ਦੀ ਸਥਾਪਨਾ ਕਿਸ ਸਾਲ ਕੀਤੀ ਗਈ ਸੀ? ਨੰਬਰ ਏ 1916, ਨੰਬਰ ਬੀ 1917, ਨੰਬਰ ਸੀ 1918, ਨੰਬਰ ਡੀ 1920। ਇਸਦਾ ਸਹੀ ਆਨਸਰ ਹੈ ਨੰਬਰ ਬੀ 1917। ਲਾਹੌਰ ਜੇਲ੍ਹ ਵਿੱਚ 63 ਦਿਨਾਂ ਦੀ ਲੰਬੀ ਭੁੱਖ ਹੜਤਾਲ ਦੇ ਬਾਅਦ ਹੇਠ ਲਿਖਿਆਂ ਵਿੱਚੋਂ ਕੌਣ ਸ਼ਹੀਦ ਹੋ ਗਿਆ? ਨੰਬਰ ਏ ਜਤਿਨ ਦਾਸ, ਨੰਬਰ ਬੀ ਭਗਤ ਸਿੰਘ, ਨੰਬਰ ਸੀ ਚੰਦਰ ਸ਼ੇਖਰ ਆਜ਼ਾਦ, ਨੰਬਰ ਡੀ ਬੁਕੇਸ਼ਵਰ ਦੱਤ। ਇਸਦਾ ਸਹੀ ਆਨਸਰ ਹੈ ਨੰਬਰ ਏ ਜਤਿਨ ਦਾਸ। ਕਿਸਾਨ ਅੰਦੋਲਨ ਦਾ ਨੇਤਰਤਵ ਕਰਨ ਦੇ ਲਈ ਸਰਦਾਰ ਪਟੇਲ ਕਦੋਂ ਬਰੌਲੀ ਪਹੁੰਚੇ? ਨੰਬਰ ਏ 1927, ਨੰਬਰ ਬੀ 1928, ਨੰਬਰ ਸੀ 1929, ਨੰਬਰ ਡੀ 1930। ਇਸਦਾ ਸਹੀ ਆਨਸਰ ਹੈ ਨੰਬਰ ਬੀ 1928। ਵੱਲਭ ਭਾਈ ਪਟੇਲ ਨੂੰ ਸਰਦਾਰ ਦੀ ਉਪਾਧੀ ਕਿਸਨੇ ਪ੍ਰਦਾਨ ਕੀਤੀ? ਨੰਬਰ ਏ ਮਹਾਤਮਾ ਗਾਂਧੀ, ਨੰਬਰ ਬੀ ਡਾਕਟਰ ਰਜਿੰਦਰ ਪ੍ਰਸਾਦ, ਨੰਬਰ ਸੀ ਬਰਦੌਲੀ ਦੀਆਂ ਮਹਿਲਾਵਾਂ, ਨੰਬਰ ਡੀ ਕੋਈ ਨਹੀਂ। ਇਸਦਾ ਸਹੀ ਆਨਸਰ ਹੈ ਨੰਬਰ ਸੀ ਬਰਦੌਲੀ ਦੀਆਂ ਮਹਿਲਾਵਾਂ। ਰਾਸ਼ਟਰੀ ਅੰਦੋਲਨਾਂ ਵਿੱਚ ਸਮਾਜਵਾਦੀ ਵਿਚਾਰਧਾਰਾਵਾਂ ਨੂੰ ਵਿਆਪਕ ਪੱਧਰ 'ਤੇ ਲੋਕਪ੍ਰਿਯ ਬਣਾਉਣ ਵਿੱਚ ਕਿਸਨੇ ਮਹੱਤਵਪੂਰਨ ਭੂਮਿਕਾ ਅਦਾ ਕੀਤੀ? ਨੰਬਰ ਏ ਜਵਾਹਰ ਲਾਲ ਨਹਿਰੂ,
ਨੰਬਰ ਬੀ ਮਹਾਤਮਾ ਗਾਂਧੀ, ਨੰਬਰ ਸੀ ਗੋਪਾਲ ਕ੍ਰਿਸ਼ਨ ਗੋਲਕੇ, ਨੰਬਰ ਡੀ ਬਾਲ ਗੰਗਾਧਰ ਤਿਲਕ। ਇਸ ਦਾ ਸਹੀ ਆਨਸਰ ਹੈ ਨੰਬਰ ਏ ਜਵਾਹਰ ਲਾਲ ਨਹਿਰੂ। ਹੇਠ ਲਿਖਿਆ ਨੂੰ ਕਾਲ ਕ੍ਰਮ ਅਨੁਸਾਰ ਜੋੜ। ਨੰਬਰ ਇੱਕ ਮੇਰਠ ਹੱਤਿਆਕਾਂਡ, ਨੰਬਰ ਦੋ ਦਿੱਲੀ ਘੋਸ਼ਣਾ, ਨੰਬਰ ਤਿੰਨ ਕਾਨਪੁਰਾ ਦੇ ਅਧਿਕਾਰ, ਨੰਬਰ ਚਾਰ ਮੇਰਠ ਤੇ ਅਧਿਕਾਰ। ਇਸਦਾ ਸਹੀ ਆਨਸਰ ਹੈ ਨੰਬਰ ਸੀ। ਸਭ ਤੋਂ ਪਹਿਲਾਂ ਆਵੇਗਾ ਮੇਰਠ ਹੱਤਿਆਕਾਂਡ, ਉਸ ਤੋਂ ਬਾਅਦ ਮੇਰਠ ਤੇ ਅਧਿਕਾਰ, ਫਿਰ ਦਿੱਲੀ ਘੋਸ਼ਣਾ, ਫਿਰ ਕਾਨਪੁਰ ਤੇ ਅਧਿਕਾਰ। 1885 ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਦੇ ਮੁੰਬਈ ਅਧਿਵੇਸ਼ਨ ਵਿੱਚ ਕਿੰਨੇ ਮੈਂਬਰਾਂ ਨੇ ਭਾਗ ਲਿਆ ਸੀ? ਨੰਬਰ ਏ 72, ਨੰਬਰ ਬੀ 73, ਨੰਬਰ ਸੀ 74, ਨੰਬਰ ਬੀ 75। ਇਸਦਾ ਸਹੀ ਆਨਸਰ ਹੈ ਨੰਬਰ ਏ 72। 1907 ਵਿੱਚ ਲੰਡਨ ਵਿੱਚ ਕਾਰਜ ਵੈਲੀ ਦੀ ਹੱਤਿਆ ਕਿਸਨੇ ਕੀਤੀ ਸੀ? ਨੰਬਰ ਏ ਜਤਿਨ ਦਾਸ, ਨੰਬਰ ਬੀ ਮਦਨ ਲਾਲ ਢੀਂਗਰਾ, ਨੰਬਰ ਸੀ ਭਗਤ ਸਿੰਘ, ਨੰਬਰ ਡੀ ਚੰਦਰ ਸ਼ੇਖਰ ਆਜ਼ਾਦ। ਇਸਦਾ ਸਹੀ ਆਨਸਰ ਹੈ ਨੰਬਰ ਬੀ ਮਦਨ ਲਾਲ ਢੀਂਗਰਾ। ਸੀ ਆਰ ਦਾਸ ਅਤੇ ਮੋਤੀ ਲਾਲ ਨਹਿਰੂ ਦੁਆਰਾ ਜਨਵਰੀ 1923 ਵਿੱਚ ਸਵਰਾਜ ਪਾਰਟੀ ਦੇ ਗਠਨ ਦਾ ਪ੍ਰਮੁੱਖ ਕਾਰਨ ਕੀ ਸੀ? ਇਸਦਾ ਮੁੱਖ ਕਾਰਨ ਸੀ ਜੀ ਨੰਬਰ ਏ ਗਾਂਧੀ ਦੁਆਰਾ ਅਸਹਿਯੋਗ ਅੰਦੋਲਨ ਵਾਪਸ ਲੈਣ ਕਾਰਨ ਉਹ ਅਸੰਤੁਸ਼ਟ ਸਨ। ਹੇਠ ਲਿਖੀਆਂ ਪੱਤਰਕਾਵਾਂ ਦਾ ਸੰਬੰਧਿਤ ਵਿਅਕਤੀਆਂ ਨਾਲ ਮੇਲ ਕਰੋ। ਇਸਦਾ ਸਹੀ ਆਨਸਰ ਹੈ ਨੰਬਰ ਬੀ ਮੁੰਬਈ ਹਿੱਲ ਹੈਡਸ ਐਸੋਸੀਏਸ਼ਨ ਦੀ ਸਥਾਪਨਾ ਕਿਸਨੇ ਕੀਤੀ? ਨੰਬਰ ਏ ਐਨ ਐਮ ਲੋਖੰਡੇ, ਨੰਬਰ ਬੀ ਸ਼ਿੰਦੇ, ਨੰਬਰ ਸੀ ਬੀ ਪੀ ਬਾਡਿਆ, ਨੰਬਰ ਡੀ ਐਨ ਐਮ ਜੋਸ਼ੀ। ਇਸਦਾ ਸਹੀ ਆਨਸਰ ਹੈ ਨੰਬਰ ਏ ਐਨ ਐਮ ਲੋਖੰਡੇ। 1935 ਦੇ ਭਾਰਤ ਸਰਕਾਰ ਅਧਿਨਿਯਮ ਦੇ ਕੀ ਰੂਪ ਸਨ? ਨੰਬਰ ਇੱਕ ਇੱਕ ਅਖਿਲੀ ਭਾਰਤੀ ਸੰਘ, ਨੰਬਰ ਬੀ ਪ੍ਰਾਂਤੀ ਸਵਰਾਜ, ਨੰਬਰ ਸੀ ਇੱਕ ਦੋ ਮੈਂਬਰੀ ਵਿਧਾਨ ਸਭਾ, ਨੰਬਰ ਡੀ ਸਾਰੇ। ਇਸਦਾ ਸਹੀ ਆਨਸਰ ਹੈ ਨੰਬਰ ਡੀ ਸਾਰੇ। ਮਾਊਂਟਬੈਟਨ ਯੋਜਨਾ ਕਿਸ ਨਾਲ ਸੰਬੰਧਿਤ ਸੀ? ਨੰਬਰ ਏ ਸੰਯੁਕਤ ਸਰਕਾਰ ਦਾ ਗਠਨ, ਨੰਬਰ ਬੀ ਉਹੀ ਵਿਧੀ ਜਿਸ ਦੇ ਦੁਆਰਾ ਸ਼ਕਤੀ ਬ੍ਰਿਟਿਸ਼ ਸਰਕਾਰ ਤੋਂ ਭਾਰਤੀ ਹੱਥਾਂ ਵਿੱਚ ਦਿੱਤੀ ਗਈ ਸੀ, ਨੰਬਰ ਸੀ ਉਸ ਸਮੇਂ ਸੰਪੂਰਨ ਭਾਰਤ ਵਿੱਚ ਹੋ ਰਹੇ ਸੰਪਰਦਾਇਕ ਦੰਗਿਆਂ ਨੂੰ ਨਿਯੰਤਰਣ ਕਰਨ ਦੀ ਯੋਜਨਾ, ਨੰਬਰ ਡੀ ਉੱਪਰਲਿਆਂ ਵਿੱਚੋਂ ਕੋਈ ਨਹੀਂ। ਇਸਦਾ ਸਹੀ ਆਨਸਰ ਹੈ ਨੰਬਰ ਡੀ ਉੱਪਰਲਿਆਂ ਵਿੱਚੋਂ ਕੋਈ ਨਹੀਂ। ਹੇਠ ਲਿਖਿਆ ਦੀ ਨਿਯਮਾਂ ਦਾ ਸਹੀ ਕਾਲ ਅਨੁਕ੍ਰਮ ਕੀ ਹੈ? ਸਹੀ ਅਨੁਕਾਲ ਕ੍ਰਮ ਇੰਡੀਅਨ ਸਾਇੰਸ ਐਕਟ ਨੰਬਰ ਡੀ। ਹੇਠ ਲਿਖੇ ਯੁਗਮਾਂ ਵਿੱਚ ਕਿਹੜਾ ਸਹੀ ਮੇਲ ਨਹੀਂ ਹੈ? ਸਹੀ ਮੇਲ ਨਹੀਂ ਹੈ ਡਾਕਟਰ ਆਤਮਾ ਰਾਮ ਆਰੀਆ ਸਮਾਜ ਨੰਬਰ ਡੀ। 1881 ਦਾ ਫੈਕਟਰੀ ਐਕਟ ਲਿਖੀ ਦ੍ਰਿਸ਼ਟੀ ਤੋਂ ਪਾਰਤ ਕੀਤਾ ਗਿਆ ਸੀ? ਇਸਦਾ ਸਹੀ ਆਨਸਰ ਹੈ ਨੰਬਰ ਏ ਕਿਸੇ ਵੀ ਫੈਕਟਰੀ ਵਿੱਚ 7 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਨਿਯੋਜਨ ਹੋਣ 'ਤੇ ਰੋਕ ਲਗਾਉਣਾ। ਸਵਰਾਜ ਪਾਰਟੀ ਦੀ ਅਸਫਲਤਾ ਦੇ ਲਈ ਇਹਨਾਂ ਵਿੱਚੋਂ ਸਭ ਤੋਂ ਅਧਿਕ ਉੱਤਰਦਾਈ ਕੌਣ ਸੀ? ਉਹ ਸੀ ਜੀ ਸੰਪਰਦਾਇਕ ਵਿਵਾਦ ਜਿਸ ਦੇ ਕਾਰਨ 1923 ਵਿੱਚ ਸੰਪਰਦਾਇਕ ਦੰਗੇ ਹੋਏ ਨੰਬਰ ਏ। ਰਾਜਨੀਤਿਕ ਸੁਤੰਤਰਤਾ ਰਾਸ਼ਟਰ ਦੇ ਜੀਵਨ ਦਾ ਸਾਹ ਹੈ ਕਿਸਨੇ ਕਿਹਾ ਸੀ? ਇਹ ਕਿਹਾ ਸੀ ਜੀ ਅਰਵਿੰਦਰ ਘੋਸ਼ ਨੰਬਰ ਬੀ। ਹੇਠ ਲਿਖਿਆਂ ਵਿੱਚੋਂ ਕਿਸਨੇ ਆਪਣੇ ਸਵਦੇਸ਼ੀ ਰਸਾਇਣਕ ਭੰਡਾਰਾਂ ਨੂੰ ਸੰਗਠਿਤ ਕੀਤਾ ਸੀ? ਇਹ ਕੀਤਾ ਸੀ ਜੀ ਆਚਾਰੀਆ ਪੀ ਸੀ ਰਾਏ ਨੰਬਰ ਏ। ਧਰਮ ਕਿਸੇ ਵਿਅਕਤੀ ਵਿਸ਼ੇਸ਼ ਦਾ ਨਿੱਜੀ ਮਾਮਲਾ ਹੈ, ਇਸ ਨੂੰ ਰਾਜਨੀਤਿਕ ਅਤੇ ਰਾਸ਼ਟਰੀ ਮਾਮਲਿਆਂ ਵਿੱਚ ਮਿਲਾਉਣਾ ਨਹੀਂ ਚਾਹੀਦਾ, ਇਹ ਕਿਸ ਦਾ ਕਥਨ ਹੈ? ਇਹ ਹੈ ਜੀ ਮਹਾਤਮਾ ਗਾਂਧੀ ਨੰਬਰ ਬੀ। ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਜਿਸ ਵਿੱਚ ਹਜ਼ਾਰਾਂ ਲੋਕ ਮਾਰੇ ਗਏ ਸੀ ਕਿਸ ਮਿਤੀ ਨੂੰ ਹੋਇਆ ਸੀ? ਇਹ ਹੋਇਆ ਸੀ ਜੀ 13 ਅਪ੍ਰੈਲ 1919। ਨੰਬਰ ਸੀ ਲਾਰਡ ਮਾਊਂਟਬੈਟਨ ਦਾ ਪ੍ਰਮੁੱਖ ਵਿਵਾਦਾਸਪਦ ਮੁੱਦਾ ਕੀ ਸੀ? ਇਹ ਸੀ ਜੀ 15 ਅਗਸਤ 1947 ਤੋਂ ਜੂਨ 1948 ਤੱਕ ਅਧਿਕਾਰਾਂ ਦੇ ਸਥਾਨਾਂਤਰ ਦੀਆਂ ਤਰੀਕਾਂ ਦਾ ਨਵੀਨਕਰਨ। ਇਸਦਾ ਸਹੀ ਆਪਸ਼ਨ ਹੈ ਨੰਬਰ ਏ। ਕਲਕੱਤਾ ਵਿਸ਼ਵ ਵਿਦਿਆਲਿਆ ਦੀ ਪਹਿਲੀ ਮਹਿਲਾ ਸਨਾਤਕ ਕੌਣ ਸੀ? ਇਹ ਸੀ ਜੀ ਕਾਦਵਿਨੀ ਗੰਗੂਲੀ ਨੰਬਰ ਬੀ। ਹੇਠ ਲਿਖਿਆਂ ਵਿੱਚੋਂ ਕਿਸ ਗੱਲ ਤੋਂ ਕ੍ਰਿਪਸ਼ ਮਿਸ਼ਨ ਅਸਫਲ ਹੋਇਆ? ਇਹ ਹੋਇਆ ਸੀ ਜੀ ਨੰਬਰ ਏ ਰਾਸ਼ਟਰੀ ਸੁਰੱਖਿਆ ਦੇ ਪੂਰੇ ਨਿਯੰਤਰਣ ਦੇ ਲਈ ਭਾਰਤੀ ਦਾਅਵਾ। ਤਿਲਕ ਨੇ ਪੂਨਾ ਸਰਵਜਨਕ ਸਭਾ ਦਾ ਉਦਯੋਗ ਹੇਠ ਲਿਖਿਆਂ ਨੂੰ ਲੋਕਪ੍ਰਿਯ ਬਣਾਉਣ ਦੇ ਲਈ ਕੀਤਾ? ਇਸਦਾ ਸਹੀ ਆਪਸ਼ਨ ਹੈ ਨੰਬਰ ਏ ਅਕਾਲ ਦੀ ਅਵਸਥਾ ਵਿੱਚ ਰਾਇਤ ਦੇ ਕਾਨੂੰਨ ਅਧਿਕਾਰ। ਸੂਚੀ 1 ਨੂੰ ਸੂਚੀ 2 ਨਾਲ ਮਿਲਾਓ ਅਤੇ ਦਿੱਤੇ ਗਏ ਕੂਟਾਂ ਦੀ ਸਹਾਇਤਾ ਨਾਲ ਸਹੀ ਉੱਤਰ ਚੁਣੋ। ਇਸਦਾ ਸਹੀ ਆਨਸਰ ਹੈ ਨੰਬਰ ਸੀ ਹਿੰਦੂ ਵਿਧਵਾ ਪੁਨਰਵਿਆਹ ਡਲਹੌਜੀ, ਸਤੀ ਨਿਸ਼ੇਧ ਵਿਲੀਅਮ ਬੈਕਟ, ਸਵਿਵਾਸ ਬੈ ਅਧਿਨਿਯਮ ਲੈਸ ਡਾਊਨ, ਦਾਜ ਪ੍ਰਥਾ ਦਾ ਉਲਮੁੱਲਣ ਐਲਨ ਬਰੋ। ਲੋਕ ਸੇਵਾ ਦਾ ਵਿਸਤਾਰ ਕਿਸ ਦੁਆਰਾ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਜੀ ਲਾਰਡ ਕਾਰਨਵਾਲਿਸ ਦੁਆਰਾ ਨੰਬਰ ਏ। ਮੁਸਲਿਮ ਲੀਗ ਨੇ ਪਾਕਿਸਤਾਨ ਸੰਬੰਧੀ ਪ੍ਰਸਤਾਵ ਕਿਸ ਸਾਲ ਪਾਰਤ ਕੀਤਾ ਸੀ? ਇਹ ਕੀਤਾ ਸੀ ਜੀ 1940 ਨੰਬਰ ਬੀ। 1906 ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਦੇ ਕਲਕੱਤਾ ਅਧਿਵੇਸ਼ਨ ਵਿੱਚ ਸਵਰਾਜ ਦੀ ਮੰਗ ਕੀਤੀ ਗਈ, ਉਸ ਵੇਲੇ ਕਾਂਗਰਸ ਦਾ ਮੁਖੀ ਕੌਣ ਸੀ?
उस समय कांग्रेस का मुखी सी दादा भाई नरोजी। नंबर ए, सारे जहां से अच्छा हिंदुस्तान हमारा दे रचेता कौन सन? इस दे रचेता हन जी मुहम्मद इकबाल। नंबर बी, कामागाटा मारू की सी जी? एक जापानी जहाज सी। नंबर ए, हेठ लिखे विचों केड़ा स्थान सभ्य शासन नाल संबंधित सी? इसका सही आंसर है जी लार्ड रिबन। नंबर सी, भारतीय शास्त्र अधिनियम 1878 किसके समय प्रतिपादित होया? यह होया जी लार्ड लिटन। नंबर ए, इलबर्ट बिल विवाद के समय भारत का वायसराय हेठ लिखे विचों कौन सी? यह सी लार्ड रिबन। नंबर सी, भारत में बिजली दूर संचार का जनक किसनों मनिया जाता है? यह मनिया जाता जी लार्ड डलहौजी। नंबर ए, सिंध का अधिग्रहण कद किया गया सी? यह किया गया सी 1843 ईस्वी। नंबर सी, हेठ लिखे विचों केड़ा अछूत अनमोलन नाल संबंधित है? इसका सही आंसर है जी नंबर बी, मातृभाषा प्रेस अधिनियम 1878 विच किस दे शासन काल विच आया सी? यह आया सी जी लार्ड लिटन। नंबर ए, वर्नाकूलर प्रेस एक्ट किस दी सरकार द्वारा निश्चित कर दिता गया सी? यह कर दिता गया सी जी लार्ड रिपन। नंबर सी, भारतीय राष्ट्रीय कांग्रेस ने खिलाफत अंदोलन का समर्थन क्यों किया? इसका सही आंसर है जी नंबर सी, हिंदू मुस्लिम एकता और राष्ट्रीय अंदोलन विच मुसलमानों लियाउण दा सुनहरा मौका सी। 1927 दे मद्रास अधिवेशन विच साइमन कमीशन दे बहिष्कार दा निर्णय लिया गया। इस अधिवेशन दी अगवाही किसने कीती सी? इह कीती सी जी डॉक्टर एम ए अंसारी। नंबर ए, राम प्रसाद बिस्मिल ते असफ खां उल्ला खां नूं किस मामले विच सज़ा दित्ती गई सी? इह दित्ती गई सी जी ककोरी कांड। नंबर सी, सूची एक नूं सूची दो नाल मिलाओ और दिते गए कूटां दी सहायता नाल सही उत्तर चुनो। इसका सही आंसर है जी नंबर ए, बाकी तुसी मिलान चिन्ह कर लेना। भारतीय स्वतंत्रता अधिनियम 1947 हेठ लिखे विचों किस दिन प्रभावित होया? यह होया जी 15 अगस्त 1947। नंबर डी, हेठ लिखिया घटनावां विच कि सब तो बाद विच घटी? सब तो बाद घटी जी अंतरम सरकार विच मुस्लिम लीग का शामिल होना। नंबर डी, हेठ लिखे विचों केड़ा सही मेल है? इसका सही आंसर है जी नंबर ए, बाकी तुसी मिलान चिन्ह कर लेना। अखिल भारतीय मजदूर संघ कांग्रेस का पहला मुखी कौन सी? यह सी जी लाला लाजपत राय। नंबर डी, 1929 के व्यापार विवाद अधिनियम विच हेठ लिखे विचों किस दा प्रावधान है? वह है जी उद्योग झगड़िया शांत करने के लिए प्रबंध तंत्र मनमानी करने की शक्ति। नंबर सी, पूना समझौते का लक्ष्य सी हेठलियां जातियां का प्रतिनिधित्व। नंबर बी, 1927 की बटलर कमेटी का उद्देश्य सी? यह सी जी भारत सरकार अते देशी रियासतां दे विच संबंध सुधारना। नंबर डी, अहोम विद्रोह हेठ लिखिआं विचों किस स्थान ते होया सी? यह होया सी असाम। नंबर ए, अहोम लोकां ने किस दे नेतृत्व विच विद्रोह कीता सी? जी गुमुद्र कुंबर। नंबर सी,